ਤੇਰੇ ਕੀਤੇ ਕੰਮ ਤੇਰੇ ਹੀ ਗੋਚਰੇ, ਸਹੀ ਵਰਤੇ ਜਗ ਜੇ ਕੀਆ ਤੁਧ ਤੁਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵੋ ਪ੍ਰਭ ਪਰਮਾਨੰਦ। ਰਾਮ ਨਾਮ ਤਤ ਕਰੋ ਵਿਚਾਰ, ਦੁਰਲਭ ਦੇ ਕਾ ਕਰੋ ਉਧਾਰ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਮਨ ਹੈ ਉਹਨੂੰ ਸਾਧ ਕੇ ਪਰਮਾਨੰਦ ਆਪਣਾ ਜਿਹੜਾ ਮੂਲ ਆ ਉਹਦੇ ਗੁਣ ਗਾਉਂਦੇ ਆ, ਉਹਦੇ ਗੁਣ ਗਾਉਣੇ ਚਾਹੀਦੇ ਹਨ। ਗੁਣ ਗਾਓ ਦਾ ਮਤਲਬ ਉਹਦੇ ਗੁਣ ਗਾਉਣੇ ਚਾਹੀਦੇ ਹਨ। ਉਹਦੇ ਗੁਣ ਗਾਉਣ ਨਾਲ ਕੀ ਹੋਊਗਾ? ਆਨੰਦ ਹੋ ਜਾਊਗਾ। ਪਹਿਲਾਂ ਜਦੋਂ ਗੁਣ ਗਾਉਣੇ ਵੀ ਸ਼ੁਰੂ ਆਪਾਂ ਕਰਦੇ ਹਾਂ ਉਦੋਂ ਆਨੰਦ ਹੋ ਜਾਂਦਾ ਹੈਗਾ। ਪਰਮ ਆਨੰਦ ਫਿਰ ਬਾਅਦ ਵਿੱਚ ਹੋਵੇਗਾ। ਰਾਮ ਨਾਮ ਤਤ ਕਰੋ ਵਿਚਾਰ, ਦੁਰਲਭ ਦੇ ਕਾ ਕਰੋ ਉਧਾਰ। ਰਾਮ ਦਾ ਜਿਹੜਾ ਨਾਮ ਹੈਗਾ ਉਹ ਤਤ ਗਿਆਨ ਹੈਗਾ, ਉਹਦੀ ਵਿਚਾਰ ਕਰਨੀ ਚਾਹੀਦੀ ਹੈ। ਉਹਦੇ ਵਿਚਾਰ ਜੇ ਕਰਾਂਗੇ ਤਾਂ ਉਹਦੇ ਨਾਲ ਕੀ ਹੋਊਗਾ? ਜਿਹੜੀ ਇਹ ਦੁਰਲਭ ਦੇਹ ਹੈਗੀ ਆ, ਭਈ ਪ੍ਰਾਪਤ ਮਾਨੁਖ ਦੇਹ ਹੋਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਇਹਦਾ ਆਧਾਰ ਹੋ ਸਕਦਾ ਹੈਗਾ। ਬੜੀ ਕੀਮਤੀ ਦੇਹ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨੁਖ ਦੇਹੀ ਪਾਈ। ਜਿਹੜਾ ਆਪਣਾ ਮੂਲ ਹੈ ਉਹਨੇ ਹੁਕਮ ਵਿੱਚ ਚੱਲਿਆ ਹੈਗਾ ਤਾਂ ਇਹਨੂੰ ਇਹ ਮਨੁੱਖਾ ਦੇਹੀ ਮਿਲੀ ਹੈ। ਦੁਰਲਭ ਹੈ, ਕੀਮਤੀ ਹੈ। ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਪ੍ਰਾਨ ਤਰਨ ਕਾ ਇਹ ਸੁਆਓ। ਜਿਹੜੇ ਅੰਮ੍ਰਿਤ ਬਚਨ ਹੈਗੇ ਆ, ਗੁਰਬਾਣੀ ਦਾ ਉਪਦੇਸ਼ ਹੈਗਾ, ਆਪਣੇ ਮੂਲ ਦਾ ਗਿਆਨ ਹੈਗਾ, ਉਹ ਜਿਹੜੇ ਹਰ ਕੇ ਗੁਣ ਹੈਗੇ ਆ, ਜਿਹੜੇ ਓਂਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਵੈ ਭੰਗ, ਇਹ ਜਿਹੜੇ 8 ਗੁਣ ਹੈਗੇ ਆ ਉਹਨਾਂ ਦਾ ਵਿਖਿਆਨ ਕਰਨਾ ਚਾਹੀਦਾ, ਉਹਨਾਂ ਨੂੰ ਸਮਝਣਾ ਚਾਹੀਦਾ ਹੈਗਾ। ਕਿਉਂਕਿ ਪ੍ਰਾਣ ਤਰਨ ਜਿਹੜਾ ਇਹ ਸੰਸਾਰ ਭਵਜਲ ਸਾਗਰ ਹੈਗਾ, ਇਹ ਜਿਹੜਾ ਸੰਸਾਰ ਹੈਗਾ ਇਹ ਸੰਸਾਰ ਵੇਖੇ ਕੋ ਬਨਾ, ਮਾਇਆ ਦੇਖ ਕਹਾਂ ਭੂਲਾ ਰੇ ਮਨਾ। ਇਹ ਵਿਖਿਆ ਦਾ ਬਣਿਆ ਹੈਗਾ, ਵਿਖਿਆ ਦਾ ਭਾਵ ਮਾਇਆ ਦਾ ਬਣਿਆ ਹੈਗਾ, ਜ਼ਹਿਰ ਰੂਪ ਹੈਗਾ। ਤੇ ਇਹਨੂੰ ਜੇ ਤਰਨਾ ਤੇ ਇਹੋ ਹੀ ਇੱਕ ਤਰੀਕਾ ਹੈਗਾ। ਮਨੋਰਥ ਵੀ ਇਹ ਹੋਇਆ ਕਿ ਇੱਥੋਂ ਆਪਾਂ ਇਹ ਸੰਸਾਰ ਜਿਹੜਾ ਸਾਗਰ ਹੈਗਾ ਇਹਨੂੰ ਤਰਨਾ ਹੈਗਾ। 8 ਪਹਿਰ ਪ੍ਰਭ ਵੇਖੋ ਨੇਰਾ, ਮਿਟਿਆ ਗਿਆਨ ਬਿਨ ਸੇ ਅੰਧੇਰਾ। 8 ਹੀ ਪਹਿਰ ਦਿਨ ਰਾਤ ਐਡ ਕਰਕੇ 24 ਘੰਟੇ ਕਹ ਲਓ। ਜਿਹੜਾ ਆਪਣਾ ਮੂਲ ਆ ਉਹਨੂੰ ਨੇੜੇ ਸਮਝਣਾ ਚਾਹੀਦਾ ਹੈ ਤਾਂ ਨੇੜੇ ਹੀ ਆ, ਪਰ ਆਪਾਂ ਭੁਲੇਖੇ ਕਰਕੇ ਉਹਨੂੰ ਦੂਰ ਸਮਝਦੇ, ਇਸ ਕਰਕੇ ਬਾਹਰ ਲੱਭਦੇ ਫਿਰਦੇ ਆ। ਉਹਦੇ ਨਾਲ ਕਹਿੰਦੇ ਮਿਟਿਆ ਗਿਆਨ ਬਿਨ ਸੇ ਅੰਧੇਰਾ। ਜਿਹੜਾ ਗਿਆਨਤਾ ਦਾ ਇਹ ਹਨੇਰਾ ਹੈਗਾ ਉਹ ਮਿਟ ਜਾਊਗਾ, ਭਾਵ ਭਰਮ ਦੂਰ ਹੋ ਜਾਊਗਾ। ਗੁਰਬਾਣੀ ਦਾ ਬਚਨ ਹੈ, ਪੇਖਿਓ ਪ੍ਰਭ ਜੀ ਆਪਣੇ ਸੰਗੇ, ਚੁੱਕੀ ਭੇਦ ਭਰਮਾਰੀ। ਜੇ ਆਪਾਂ ਪ੍ਰਭ ਨੂੰ ਹੁਕਮ ਨੂੰ ਆਪਣੇ ਨਾਲ ਸਮਝਾਂਗੇ, ਆਪਣਾ ਮੂਲ ਤਾਂ ਨਾਲ ਹੈਗਾ, ਫਿਰ ਹੁਕਮ ਵਿੱਚ ਚੱਲਾਂਗੇ ਤਾਂ ਉਹਦੇ ਨਾਲ ਕੀ ਹੋਊਗਾ ਕਿ ਜਿਹੜਾ ਇਹ ਭਰਮ ਦਾ ਅੰਧੇਰਾ, ਅਗਿਆਨਤਾ ਦਾ ਅੰਧੇਰਾ ਜਿਹੜਾ ਖਤਮ ਹੋ ਜਾਏਗਾ। ਸੁਣ ਉਪਦੇਸ਼ ਹਿਰਦੇ ਵਸਾਵੋ, ਮਨ ਇੱਛੇ ਨਾਨਕ ਫਲ ਪਾਵੋ। ਜਿਹੜਾ ਉਪਦੇਸ਼ ਹੈਗਾ, ਗੁਰਬਾਣੀ ਦਾ ਉਪਦੇਸ਼ ਹੈਗਾ, ਉਹਨੂੰ ਪਹਿਲਾਂ ਸੁਣਨਾ ਹੈਗਾ, ਸਾਵਧਾਨ ਇਕਾਗਰ ਚਿੱਤ ਹੋ ਕੇ, ਇੱਕ ਮਨ ਇੱਕ ਚਿੱਤ ਹੋ ਕੇ, ਫਿਰ ਉਹਨੂੰ ਸਮਝ ਕੇ ਹਿਰਦੇ ਦੇ ਵਿੱਚ ਵਸਾਉਣਾ ਹੈਗਾ। ਹਿਰਦੇ ਵਿੱਚ ਵਸਾਉਣਾ ਕੀ ਹੈ? ਜਿੰਨੀ ਸਮਝ ਆਉਂਦੀ ਹੈ ਉਹਦੇ ਅਨੁਸਾਰ ਚੱਲਣਾ ਸ਼ੁਰੂ ਕਰਨਾ ਹੈਗਾ ਤੇ ਜਿਹੜਾ ਉਪਦੇਸ਼ ਹੈ ਉਹਨੂੰ ਧਿਆਨ ਵਿੱਚ ਰੱਖਣਾ ਹੈਗਾ, ਉਹਨੂੰ ਸਮਝਦੇ ਰਹਿਣਾ ਹੈਗਾ। ਮਨ ਇੱਛੇ ਨਾਨਕ ਫਲ ਪਾਓ। ਮਨ ਇੱਛੇ ਫਲ ਕੀ ਹੈ? ਮਨ ਇੱਛੇ ਫਲ ਹੈਗਾ, ਏਕ ਆਸ ਰੱਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ। ਹੁਣ ਏਕ ਆਸ ਹੈਗੀ ਆ ਸੱਚ ਦੇ ਗਿਆਨ ਦੀ ਹੈਗੀ ਆ, ਉਹ ਆਸ ਰੱਖਣੀ ਹੈਗੀ ਆ। ਉਹ ਆਸ ਜਿਹੜੀ ਇੱਥੇ ਪੂਰੀ ਹੋ ਜੂਗੀ ਜੇ ਆਪਾਂ ਉਪਦੇਸ਼ ਨੂੰ ਸੁਣ ਕੇ ਮੰਨ ਕੇ ਉਹਦੇ ਚੱਲਾਂਗੇ, ਕਿਉਂਕਿ ਇਹ ਸਭ ਤੋਂ ਉੱਤਮ ਜਾਂ ਸ੍ਰੇਸ਼ਟ ਫਲ ਹੈਗਾ। ਮਨ ਇੱਛੇ ਨਾਨਕ ਫਲ ਪਾਓ। ਮਨ ਦੇ ਅੰਦਰ ਇਹੋ ਇੱਛਾ ਹੈਗੀ ਆ ਸੱਚ ਦਾ ਫਲ ਪਾਉਣ ਦੀ। ਹਾਲਤ ਪਲਤ ਦੋਏ ਲੇਹੋ ਸਵਾਰ, ਰਾਮ ਨਾਮ ਅੰਤਰ ਉਰਤਾਰ। ਹਾਲਤ ਪਲਤ ਦਾ ਮਤਲਬ ਹੈਗਾ ਲੋਕ ਸੁਖੀਏ ਪਰਲੋਕ ਸੇਲੇ। ਇਹ ਜਿਹੜਾ ਸੰਸਾਰ ਸਾਗਰ ਹੈਗਾ ਇਹ ਵੀ, ਤੇ ਇਹ ਤੋਂ ਬਾਅਦ ਜਿਹੜਾ ਸਰੀਰ ਛੱਡਣ ਤੋਂ ਬਾਅਦ ਵੀ ਜਿਹੜੇ ਦੋਨੇ ਸਵਾਰ ਹੋ ਜਾਊਗੇ ਜੇ ਆਪਾਂ ਨੂੰ ਸੱਚ ਦਾ ਗਿਆਨ, ਆਪਣੇ ਮੂਲ ਦਾ ਗਿਆਨ ਹੋ ਜਾਊਗਾ। ਜਿਹੜਾ ਰਾਮ ਦਾ ਨਾਮ ਹੈਗਾ, ਜਿਹੜਾ ਆਪਣਾ ਮੂਲ ਦਾ ਗਿਆਨ ਹੈਗਾ, ਜੇ ਆਪਾਂ ਹਿਰਦੇ ਵਿੱਚ ਧਾਰਨ ਕਰ ਲਵਾਂਗੇ, ਉਹ ਧਾਰਨ ਕਿਵੇਂ ਹੋਣਾ ਹੈਗਾ? ਗੁਰਬਾਣੀ ਦਾ ਉਪਦੇਸ਼ ਆਪਾਂ ਸੁਣਨਾ, ਫਿਰ ਮੰਨਣਾ, ਫਿਰ ਉਹਦੇ 'ਤੇ ਚੱਲਣਾ ਹੈਗਾ। ਅਤੇ ਜਿਵੇਂ ਚੱਲਦੇ ਜਾਵਾਂਗੇ ਆਪਾਂ ਨੂੰ ਆਪਣੇ ਆਪੇ ਦਾ ਗਿਆਨ ਹੋ ਜਾਣਾ, ਅਤੇ ਉਹ ਗਿਆਨ ਜਿਹੜਾ ਹੈਗਾ ਉਹਦੇ ਵਿੱਚ ਜਿਹੜੀ ਸੋਝੀ ਆਉਣੀ ਹੈ ਉਹ ਹਿਰਦੇ ਵਿੱਚ ਧਾਰਨ ਕਰਨੀ ਹੈਗੀ ਆ, ਉਹਦੇ ਨਾਲ ਵਿਵੇਕ ਬੋਧ ਹੋ ਜਾਣੀ ਹੈਗੀ। ਪੂਰੇ ਗੁਰ ਕੀ ਪੂਰੀ ਦੀਖਿਆ, ਜਿਸ ਮਨ ਬਸੈ ਤਿਸ ਸਾਚ ਪ੍ਰੀਖਿਆ। ਇਹ ਹੁਣ ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਵੇਖ। ਹੁਣ ਇਹ ਪੂਰੇ ਗੁਰ ਦਾ ਉਪਦੇਸ਼ ਹੈ, ਜਿਹੜਾ ਗੁਰਬਾਣੀ ਵਿੱਚ ਉਪਦੇਸ਼ ਹੈਗਾ ਉਹ ਪੂਰੇ ਗੁਰ ਦਾ ਹੈਗਾ। ਹੁਣ ਜਿਨ੍ਹਾਂ ਨੂੰ ਪੂਰਨ ਗਿਆਨ ਸੀ ਉਹਨਾਂ ਨੇ ਇਹ ਬਾਣੀ ਹੁਕਮ ਦੇ ਦੁਆਰਾ ਇਹ ਜਿਵੇਂ ਉਹਨਾਂ ਨੂੰ ਹੁਕਮ ਹੋਇਆ ਉਹਨਾਂ ਨੇ ਲਿਖੀ ਹੈਗੀ ਆ, ਅਤੇ ਇਹ ਉਹਨਾਂ ਦੀ ਪੂਰੀ ਦੀਖਿਆ ਹੈਗੀ। ਆਤਮਾ ਅਤੇ ਪ੍ਰਾਤਮਾ ਦੇ ਮੇਲ ਦੀ, ਆਤਮਾ ਨੇ ਆਪਣੇ ਮੂਲ ਨਾਲ ਮਿਲਣਾ ਹੈ, ਮਿਲਣ ਤੱਕ ਦਾ ਪੂਰਨ ਗਿਆਨ ਹੈਗਾ।
ਇਹਦੇ ਵਿੱਚ ਕੋਈ ਕਮੀ ਨਹੀਂ ਹੈ। ਕਮੀ ਸਾਡੇ ਵਿੱਚ ਹੈ ਜੇ ਸਾਨੂੰ ਸਮਝ ਨਹੀਂ ਆ ਰਹੀ ਹੈਗੀ। ਪੂਰੇ ਗੁਰ ਕੀ ਪੂਰੀ ਦੇਖਿਆ, ਜਿਸ ਮਨ ਬਸੈ ਤਿਸ ਸਾਚ ਪ੍ਰੀਖਿਆ। ਕਹਿੰਦੇ ਜਿਹਦੇ ਮਨ ਵਿੱਚ ਇਹ ਬਸ ਜਾਂਦੀ ਹੈਗੀ ਆ, ਫਿਰ ਉਹ ਸੱਚ ਦੀ ਪ੍ਰੀਖਿਆ, ਜਿਵੇਂ ਕੋਈ ਪ੍ਰੀਖਿਆ 'ਚ ਬਹਿੰਦਾ ਹੈਗਾ, ਫਿਰ ਉਹ ਗੁਰਬਾਣੀ ਦਾ ਵਿਖਿਆਨ ਕਰਦਾ ਹੈ। ਗੁਰਬਾਣੀ ਦਾ ਉਪਦੇਸ਼ ਜਿਹੜਾ ਹੈਗਾ ਉਹ ਆਪ ਸਮਝਦਾ ਹੈ ਤੇ ਦੂਸਰਿਆਂ ਨੂੰ ਸਮਝਾਉਂਦਾ ਹੈ। ਇਸ ਤਰ੍ਹਾਂ ਉਹਦੀ ਇਹ ਸੱਚ ਦੀ ਪ੍ਰੀਖਿਆ ਹੁੰਦੀ ਹੈ। ਕਿਉਂਕਿ ਕੋਈ ਵੀ ਬੱਚਾ ਜਿਵੇਂ ਸਕੂਲੇ ਜਾਂਦਾ ਹੈ, ਪ੍ਰੀਖਿਆ ਹੋਣ ਤੋਂ ਬਾਅਦ ਹੀ ਉਹ ਅਗਲੀ ਕਲਾਸ ਵਿੱਚ ਜਾਂਦਾ ਹੈ। ਇਸੇ ਤਰ੍ਹਾਂ ਗੁਰਬਾਣੀ ਦਾ ਉਪਦੇਸ਼ ਜੇ ਕਿਸੇ ਨੇ ਸੁਣਿਆ ਤੇ ਮੰਨਿਆ, ਉਹਦੇ ਤੇ ਚੱਲਦਾ ਹੈ, ਤੇ ਜਦੋਂ ਬੋਲੇਗਾ ਫਿਰ ਪਤਾ ਲੱਗੂਗਾ ਕਿ ਉਹ ਪ੍ਰੀਖਿਆ ਵਿੱਚ ਪਾਸ ਆ ਕਿ ਫੇਲ ਹੈਗਾ। ਇਸ ਤਰ੍ਹਾਂ ਹੁਕਮ ਉਹਦੀ ਪ੍ਰੀਖਿਆ ਲੈਂਦਾ ਹੈਗਾ। ਮਨ ਤਨ ਨਾਮ ਜਪੋ ਲਿਵ ਲਾਏ, ਦੁੱਖ ਦਰਦ ਮਨ ਤੇ ਪਹੁ ਜਾਏ। ਫਿਰ ਉਹ ਆਪਣਾ ਇੱਕ ਮਨ ਇੱਕ ਚਿੱਤ ਹੋ ਕੇ ਨਾਮ ਨੂੰ ਲਿਵ ਲਾ ਕੇ, ਨਾਮ ਵਿੱਚ ਧਿਆਨ ਲਾ ਕੇ ਸਮਝਦਾ ਹੈਗਾ। ਤੇ ਉਹਦੇ ਨਾਲ ਕੀ ਹੁੰਦਾ, ਕਹਿੰਦੇ ਦੁੱਖ ਦਰਦ ਮਨ ਤੇ ਭਉ ਜਾਏ। ਉਹਦਾ ਦੁੱਖ ਦਰਦ ਵੀ ਖਤਮ ਹੋ ਜਾਂਦਾ ਤੇ ਮਨ ਵਿੱਚ ਜਿਹੜਾ ਡਰ ਹੈਗਾ ਉਹ ਚਲਾ ਜਾਂਦਾ ਹੈਗਾ। ਕਿਉਂਕਿ ਡਰ ਇਹਨੂੰ ਓਨਾ ਚਿਰ ਹੈ ਜਿੰਨਾ ਚਿਰ ਇਹ ਆਪਣੇ ਆਪ ਨੂੰ ਸਰੀਰ ਸਮਝਦਾ ਹੈ। ਜਦੋਂ ਇਹਨੂੰ ਇਸ ਚੀਜ਼ ਦਾ ਗਿਆਨ ਹੋ ਜਾਂਦਾ ਹੈ ਕਿ ਮੈਂ ਤਾਂ ਜੋਤ ਸਰੂਪ ਹੈ, ਫਿਰ ਇਹਦਾ ਜਿਹੜਾ ਡਰ ਖਤਮ ਹੋ ਜਾਂਦਾ ਹੈ। ਪਰ ਇਹ ਡਰ ਖਤਮ ਹੁੰਦਾ ਹੈ ਗੁਰਬਾਣੀ ਦੇ ਉਪਦੇਸ਼ ਨੂੰ ਸਮਝ ਕੇ। ਸੱਚ ਵਪਾਰ ਕਰੋ ਵਾਪਾਰੀ, ਦਰਗਹਿ ਨਿਭੈ ਖੇਪ ਤੁਮਾਰੀ। ਇਹ ਸੱਚ ਦਾ ਵਪਾਰ ਜਿਹੜਾ ਆਪਣੇ ਆਪੇ ਦਾ ਗਿਆਨ ਹੈ, ਆਤਮਾ ਦਾ ਗਿਆਨ ਹੈ, ਇਸ ਗਿਆਨ ਦਾ ਵਪਾਰ ਕਰਨਾ ਹੈਗਾ। ਇਸ ਗਿਆਨ ਦਾ ਜੇ ਆਪਾਂ ਵਪਾਰ ਕਰਾਂਗੇ ਤਾਂ ਆਪਣੀ ਜਿਹੜੀ ਖੇਪ ਹੈਗੀ ਆ, ਜਿਹੜੀ ਪੂੰਜੀ ਹੈ, ਰਾਸ਼ੀ ਹੈ, ਗਿਆਨ ਹੈ, ਇਹ ਦਰਗੇ ਦੇ ਵਿੱਚ ਪ੍ਰਵਾਨ ਹੈਗਾ। ਇਹੋ ਹੀ ਆਪਣੇ ਕੋਲ ਜਿਹੜਾ ਅਸਲੀ ਧਨ ਹੈਗਾ, ਜਿਹੜਾ ਆਪਾਂ ਇਕੱਠਾ ਕਰਨਾ ਹੈਗਾ। ਲੂਟਣਾ ਹੈ ਤੋ ਲੂਟ ਲੋ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਵੋਗੇ ਜਬ ਪ੍ਰਾਣ ਜਾਏਂਗੇ ਛੂਟ। ਤੇ ਜੇ ਆਪਾਂ ਪੂੰਜੀ ਨਹੀਂ ਇਕੱਠੀ ਕੀਤੀ ਤਾਂ ਬਾਅਦ ਵਿੱਚ ਪਛਤਾਉਣਾ ਪਊਗਾ। ਏਕਾ ਟੇਕ ਰੱਖੋ ਮਨ ਮਾਹੇ, ਨਾਨਕ ਬਹੁਰ ਨ ਆਵੈ ਜਾਏ। ਹੁਣ ਜਿਹੜੀ ਇੱਕ ਦੀ ਟੇਕ ਹੈ, ਜਿਹੜੀ ਸੱਚ ਦੀ ਟੇਕ ਹੈਗੀ ਆ, ਹੁਕਮ ਦੀ ਜਿਹੜੀ ਟੇਕ ਹੈ, ਜੇ ਮਨ ਵਿੱਚ ਰੱਖਾਂਗੇ ਤਾਂ ਨਾਨਕ ਜੀ ਕਹਿੰਦੇ ਹਨ ਫਿਰ ਬਹੁਤ ਮੁੜ ਕੇ ਫਿਰ ਇਹਦਾ ਆਉਣਾ ਜਾਣਾ ਨਹੀਂ ਹੋਊਗਾ। ਆਉਣ ਜਾਣ ਦੇ ਚੱਕਰ ਤੋਂ ਇਹ ਨਿਕਲ ਜਾਊਗਾ। ਤਿਸਤੇ ਦੂਰ ਕਹਾਂ ਕੋ ਜਾਏ, ਉਬਰੇ ਰਾਖਣ ਹਾਰ ਧਿਆਏ। ਕਹਿੰਦੇ ਉਹ ਤੋਂ ਦੂਰ ਕੋਈ ਕਿੱਥੇ ਜਾ ਸਕਦਾ ਹੈਗਾ। ਤੇ ਜਿਹੜਾ ਕੋਈ ਵੀ ਜਿਹੜਾ ਜੇ ਹੁਕਮ ਨੂੰ ਧਿਆਊਗਾ, ਹੁਕਮ ਰਾਖਣਹਾਰ ਜਿਹੜਾ ਆਪਣੇ ਸਾਰਿਆਂ ਜੀਵਾਂ ਦੀ ਰੱਖਿਆ ਕਰਦਾ ਹੈ, ਰਾਖਣਹਾਰ ਨੂੰ ਧਿਆਏਗਾ ਜਾਂ ਹੁਕਮ ਵਿੱਚ ਧਿਆਨ ਰੱਖੇਗਾ ਜਾਂ ਹੁਕਮ ਵਿੱਚ ਚੱਲੇਗਾ, ਉਹ ਉੱਭਰ ਸਕਦਾ ਹੈ। ਉਹ ਇੱਥੋਂ ਪਾਰ ਹੋ ਸਕਦਾ ਹੈ, ਇਸ ਸੰਸਾਰ ਸਾਗਰ ਚੋਂ ਜਾਂ ਕਲਪਨਾ ਚੋਂ ਬਾਹਰ ਨਿਕਲ ਸਕਦਾ ਹੈ। ਉਹ ਨਿਰਭਉ ਜਪੈ ਸਗਲ ਭਉ ਮਿਟੇ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਹੁਣ ਇਹ ਨਿਰਭਉ ਕਹਿੰਦੇ ਨਿਰਭਉ ਸੰਗ ਤੁਮਾਰੇ ਵਾਸਤਾ, ਇਹ ਡਰਨ ਕਹਾਂ ਤੇ ਆਇਆ। ਹੁਣ ਨਿਰਭਉ ਜਿਹੜਾ ਆਪਣਾ ਮੂਲ ਉਹ ਨਿਰਭਉ ਹੈਗਾ, ਉਹਨੂੰ ਕਿਸੇ ਦਾ ਡਰ ਨਹੀਂ ਹੈਗਾ। ਜੇ ਉਹਨੂੰ ਸਮਝਾਂਗੇ ਤਾਂ ਆਪਣੇ ਸਾਰੇ ਜਿਹੜੇ ਸਗਲ ਭਉ ਮਿਟ ਜਾਓਗੇ, ਕਿਉਂਕਿ ਜੈਸਾ ਸੇਵੇ ਤੈਸਾ ਹੋਏ। ਹੁਣ ਜੇ ਉਹ ਨਿਰਭਉ ਆ ਤੇ ਉਹਦੇ ਕੋਲ ਜਿਹੜਾ ਗਿਆਨ ਵੀ ਨਿਰਭਉ ਵਾਲਾ ਹੀ ਹੈਗਾ। ਉਹਨੂੰ ਨਹੀਂ ਡਰ ਹੈਗਾ ਤਾਂ ਆਪਾਂ ਉਹਦਾ ਹੀ ਧਿਆਨ ਹੈਗੇ ਆ। ਜਦੋਂ ਆਪਾਂ ਡਰਦੇ ਦਾ ਮਤਲਬ ਉਹ ਅੰਦਰੋਂ ਡਰਦਾ, ਉਹਦਾ ਗਿਆਨ ਵਿੱਚ ਕਮੀ ਹੈਗੀ ਹੈ। ਇਸ ਕਰਕੇ ਜਿਵੇਂ ਆਪਾਂ ਉਹਨੂੰ ਸਮਝਦੇ ਆ ਤੇ ਉਹਦੇ ਗਿਆਨ ਵਿੱਚ ਵਾਧਾ ਹੁੰਦਾ ਹੈ ਤੇ ਜਿਹੜਾ ਮਨ ਵੀ ਫਿਰ ਇਹ ਡਰਨ ਤੋਂ ਹਟ ਜਾਂਦਾ ਹੈਗਾ। ਤੇ ਇਹ ਸੰਭਵ ਹੁੰਦਾ, ਕਹਿੰਦੇ ਪ੍ਰਭ ਕਿਰਪਾ ਤੇ ਪ੍ਰਾਣੀ ਛੁਟੇ। ਫਿਰ ਇਹਦੇ ਤੇ ਕਿਰਪਾ ਹੁੰਦੀ ਹੈ ਤੇ ਇਹ ਪ੍ਰਾਣੀ ਜਿਹੜਾ ਇਹ ਛੁੱਟ ਜਾਂਦਾ ਹੈਗਾ। ਕਿਉਂਕਿ ਜਿਹੜਾ ਇਹ ਹੁਕਮ ਦਾ ਵਿਰੋਧ ਕਰਨ ਕਰਕੇ ਇਹ ਸਰੀਰ ਇਹਨੂੰ ਮਿਲਿਆ ਸੀ, ਪਰ ਜੇ ਆਪਣਾ ਕੰਮ ਪੂਰਾ ਕਰ ਲਵੇ ਤਾਂ ਇਹ ਭਾਗਿਆਵਾਨ ਹੋ ਸਕਦਾ ਹੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੁਖ, ਨਾਮ ਜਪਤ ਮਨ ਹੋਵਤ ਸੁਖ। ਕਹਿੰਦੇ ਜਿਹਦੀ ਪ੍ਰਭ ਰੱਖਿਆ ਕਰਦਾ ਹੈ ਉਹਨੂੰ ਫਿਰ ਦੁੱਖ ਨਹੀਂ ਲੱਗਦਾ। ਹੁਣ ਜਿਹੜਾ ਜਿਹਨੇ ਆਪਣੇ ਮਨ ਨੂੰ ਜਿੱਤ ਲਿਆ ਹੈਗਾ, ਫਿਰ ਜਦੋਂ ਹੁਕਮੀ ਬੰਦਾ ਹੋ ਜਾਂਦਾ, ਹੁਕਮ ਵਿੱਚ ਚੱਲਦਾ, ਤੇ ਉਹਨੂੰ ਫਿਰ ਕੋਈ ਦੁੱਖ ਨਹੀਂ ਲੱਗਦਾ ਹੈਗਾ। ਕਿਉਂਕਿ ਜਿੰਨਾ ਚਿਰ ਮਨ ਨਾਲ ਜੁੜਿਆ, ਮਨ ਮਾਇਆ ਨਾਲ ਜੁੜਿਆ, ਆਪਣੇ ਆਪ ਨੂੰ ਸਰੀਰ ਸਮਝਦਾ, ਉਹਨਾਂ ਚਿਰ ਦੁੱਖ ਸੁੱਖ ਹੈ। ਪਰ ਜਦੋਂ ਹੁਕਮ ਵਿੱਚ ਸਮਾ ਜਾਂਦਾ ਹੈ, ਹੁਕਮ ਨਾਲ ਜੁੜ ਜਾਂਦਾ ਹੈਗਾ ਤੇ ਨਾਮ ਜਪਤ ਮਨ ਹੋਵਤ। ਨਾਮ ਨੂੰ ਜਪਣ ਨਾਲ, ਇੱਥੇ ਜਪਤ ਹੈਗਾ, ਜਪਣਾ ਸਮਝਣਾ ਹੈਗਾ। ਜਪਤ ਜਦੋਂ ਸਮਝ ਲਿਆ ਹੈਗਾ, ਨਾਮ ਜਪਤ ਮਨ ਹੋਵਤ। ਜਿਹੜਾ ਨਾਮ ਨੂੰ ਜਪ ਲੈਂਦਾ, ਜਿਹਨੂੰ ਨਾਮ ਦੀ ਸਮਝ ਆ ਜਾਂਦੀ ਹੈ, ਜਿਹਦੇ ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਉਹਨੂੰ ਅੰਦਰੋਂ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ, ਉਹਦੇ ਮਨ ਵਿੱਚ ਸੁੱਖ ਹੁੰਦਾ ਹੈਗਾ। ਗੁਰਬਾਣੀ ਦਾ ਵਚਨ ਹੈ, ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇ ਲਾਲੀ। ਕਹਿੰਦੇ ਜਿਨ੍ਹਾਂ ਨੇ ਹਰ ਨੂੰ ਸਮਝਿਆ ਹੈਗਾ ਤੇ ਉਹਨਾਂ ਨੂੰ ਹਰ ਮਿਲਿਆ ਹੈ ਤੇ ਉਹ ਹਰ ਹੀ ਹੋ ਜਾਂਦੇ ਹਨ। ਤੇ ਫਿਰ ਹਰ ਦੇ ਨਾਲ ਮਿਲ ਕੇ ਉਹ ਫਿਰ ਆਨੰਦ ਵਿੱਚ ਰਹਿੰਦੇ ਹਨ। ਇਸ ਕਰਕੇ ਜਿਹੜਾ ਜਪ ਲੈਂਦਾ ਹੈ ਉਹਨੂੰ ਸਦਾ ਲਈ ਸੁੱਖ ਹੋ ਜਾਂਦਾ, ਮਨ ਉਹਦੇ ਮਨ ਵਿੱਚ ਸੁੱਖ ਹੋ ਜਾਂਦਾ ਹੈ। ਚਿੰਤਾ ਜਾਏ ਮਿਟੇ ਅਹੰਕਾਰ, ਤਿਸ ਜਨ ਕੋ ਕੋਈ ਨ ਪਹੁੰਚਨ ਹਾਰ। ਜੇ ਅਹੰਕਾਰ ਮਿਟ ਗਿਆ ਹੈ ਤਾਂ ਚਿੰਤਾ ਨਹੀਂ ਹੈਗੀ। ਇਹ ਪਛਾਣ ਹੈਗੀ, ਇਹਦੀ ਕੰਡੀਸ਼ਨ ਹੈਗੀ ਆ, ਸਿੰਪਟਮ ਹੈਗਾ ਕਿ ਜੇ ਕਿਸੇ ਬੰਦੇ ਨੂੰ ਲੱਗਦਾ ਹੈ, ਜਗਿਆਸੂ ਹੈ
ਕਹਿੰਦੇ ਜਿਹੜੇ ਜਨ ਦਾ ਹੰਕਾਰ ਮਿਟ ਜਾਂਦਾ ਹੈ, ਚਿੰਤਾ ਮਿਟ ਜਾਂਦੀ ਹੈ, ਉਹਦਾ ਸਮਝੋ ਵੀ ਹੰਕਾਰ ਵੀ ਮਿਟ ਗਿਆ ਹੈ, ਤਾਂ ਹੀ ਚਿੰਤਾ ਮਿਟੀ ਹੈ। ਤੇ ਉਸ ਜਨ ਦੇ ਕੋਈ ਵੀ ਬਰਾਬਰ ਨਹੀਂ ਹੈਗਾ ਇੱਥੇ ਸੰਸਾਰ ਵਿੱਚ ਜਿਹਦੀ ਚਿੰਤਾ ਮਿਟ ਜਾਂਦੀ ਹੈਗੀ ਆ। ਸਿਰ ਉੱਪਰ ਠਾਡਾ ਗੁਰਸੂਰਾ, ਨਾਨਕ ਤਾ ਕੇ ਕਾਰਜ ਪੂਰਾ। ਹੁਣ ਉਹਦੇ ਜਿਹੜਾ ਸਿਰ ਦੇ ਉੱਪਰ ਹੱਥ, ਸਮਰੱਥ ਗੁਰੂ ਸਿਰ ਹੱਥ ਧਰਿਓ। ਹੁਣ ਦੇ ਸਿਰ ਤੇ ਜਿਹੜਾ ਹੁਕਮ ਦਾ ਹੱਥ ਹੈ, ਹੁਣ ਉਹਨੂੰ ਜਮ ਡੰਡਾ ਨਹੀਂ ਮਾਰ ਸਕਦਾ, ਕਿਉਂਕਿ ਠਾਡਾ ਗੁਰਸੂਰਾ ਹੁਣ ਉਹਦਾ ਉਹਦੇ ਪਿੱਛੇ ਹੁਕਮ ਖੜਾ ਹੈ। ਕਹਿੰਦੇ ਨਾਨਕ ਤਾਂ ਕਿ ਨਾਨਕ ਜੀ ਕਹਿੰਦੇ ਆ ਕਿ ਹੁਣ ਉਹਦੇ ਜਿਹੜੇ ਕਾਰਜ ਸਾਰੇ ਪੂਰੇ ਹੋ ਗਏ ਹਨ। ਮੱਤ ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ, ਦਰਸ਼ਨ ਪੇਖਤ ਉਦ੍ਰਿਸ਼ਟ। ਹੁਣ ਉਹਦੀ ਮੱਤ ਪੂਰੀ ਹੈਗੀ ਆ, ਦ੍ਰਿਸ਼ਟੀ ਵਿੱਚ ਅੰਮ੍ਰਿਤ ਹੈ, ਭਾਵ ਸੱਚ ਦਾ ਗਿਆਨ ਹੈ ਉਹਨੂੰ, ਤੇ ਸਾਰਿਆਂ ਨੂੰ ਸਮਦ੍ਰਿਸ਼ਟਤਾ ਹੈ, ਸਾਰਿਆਂ ਨੂੰ ਸਮਦ੍ਰਿਸ਼ਟੀ ਨਾਲ ਦੇਖਦਾ ਹੈ, ਤੇ ਸੱਚ ਦਾ ਗਿਆਨ ਦੇ ਕਿਸੇ ਨੂੰ ਲੋੜ ਹੈ ਤਾਂ ਉਹ ਦੇਣ ਵਿੱਚ ਖੁਸ਼ ਹੁੰਦਾ ਹੈ। ਦਰਸ਼ਨ ਪੇਖਤ ਉਦ੍ਰਿਸ਼ਟ, ਉਹਦਾ ਦਰਸ਼ਨ ਹੋਰ ਵੀ ਜਿਹੜਾ ਕੋਈ ਉਹਦੇ ਕੋਲੋਂ ਸਮਝ ਲੈਂਦਾ ਹੈਗਾ, ਹੋਰ ਵੀ ਜਿਹੜਾ ਕੋਈ ਸਮਝ ਲੈਂਦਾ ਉਹ ਤੋਂ ਗਿਆਨ ਲੈ ਕੇ। ਦਰਸ਼ਨ ਦਾ ਮਤਲਬ ਹੁੰਦਾ ਕਿ ਸਮਝਣਾ। ਉਹਦਾ ਜਿਹੜਾ ਗਿਆਨ, ਉਹਦੇ ਜਿਹੜੇ ਕੋਲ ਅੰਮ੍ਰਿਤ ਜਿਹੜਾ ਗਿਆਨ ਹੈਗਾ, ਅੰਮ੍ਰਿਤ ਨਾਮ ਹੈਗਾ, ਉਹ ਜੇ ਹੋਰ ਵੀ ਸ੍ਰਿਸ਼ਟੀ ਵਿੱਚ ਕੋਈ ਉਹ ਤੋਂ ਸਮਝ ਲੈਂਦਾ ਹੈ, ਉਹਨੂੰ ਸਮਝ ਕੇ ਉਹ ਵੀ ਸ੍ਰਿਸ਼ਟੀ ਵਿੱਚ ਉਹਦੀ ਵੀ ਮੱਤ ਪੂਰੀ ਹੋ ਸਕਦੀ ਹੈ। ਚਰਨ ਕਮਲ ਜਾ ਕੇ ਅਨੂਪ, ਸਫਲ ਦਰਸ਼ਨ ਸੁੰਦਰ ਹਰ ਰੂਪ। ਹੁਣ ਉਹਦੇ ਜਿਹੜੇ ਚਰਨ ਕਮਲ ਹੈਗੇ ਅਨੂਪ ਹੋ ਜਾਂਦੇ ਹਨ। ਅਨੂਪ ਕਹਿੰਦੇ ਰੂਪ ਤੇਰਾ ਅਗੰਮ ਹੈ, ਅਨੂਪ ਤੇਰਾ ਦਰਸਾਰ। ਹੁਣ ਜਿਹੜਾ ਗਿਆਨ ਹੈਗਾ, ਸੱਚ ਦਾ ਗਿਆਨ ਹੈਗਾ, ਬ੍ਰਹਮ ਗਿਆਨ ਹੈ, ਆਤਮ ਗਿਆਨ ਹੈਗਾ, ਉਹ ਜਿਹੜਾ ਗਿਆਨ ਅਨੂਪ ਹੈਗਾ, ਉਹਦੇ ਵਰਗਾ ਹੋਰ ਕੋਈ ਗਿਆਨ ਨਹੀਂ ਹੈਗਾ, ਨਵਾਂ ਹੁੰਦਾ। ਇਸ ਕਰਕੇ ਨਵਨਿਧ ਕਿਹਾ ਹੈਗਾ, ਨਵਨਿਧ ਅੰਮ੍ਰਿਤ ਪ੍ਰਭ ਕਾ ਨਾਮ। ਇਸ ਕਰਕੇ ਨਵਾਂ ਖਜ਼ਾਨਾ ਹੁੰਦਾ ਹੈ। ਸਫਲ ਦਰਸ਼ਨ ਸੁੰਦਰ ਹਰ ਰੂਪ, ਉਹਦਾ ਜਿਹੜਾ ਸਮਝ ਉਹ ਸਫਲ ਹੁੰਦੀ ਹੈ, ਤੇ ਉਹਦਾ ਜਿਹੜਾ ਰੂਪ ਵੀ ਉਹ ਸੁੰਦਰ ਹੁੰਦਾ, ਗਿਆਨ ਦਾ ਰੂਪ, ਨਾ ਕਿ ਸਰੀਰ ਦਾ ਰੂਪ। ਹੁਣ ਚਰਨ ਕਮਲ ਗਿਆਨ ਦੇ ਚਰਨ ਕਮਲ ਸਰੀਰ ਥੋੜ੍ਹਾ ਹੈ। ਧਨ ਸੇਵਾ ਸੇਵਕ ਪ੍ਰਵਾਨ, ਅੰਤਰਜਾਮੀ ਪੁਰਖ ਪ੍ਰਧਾਨ। ਹੁਣ ਉਹਦੀ ਜਿਹੜੀ ਸੇਵਾ ਧਨ ਹੈਗੀ ਆ, ਤੇ ਉਹ ਸੇਵਕ ਪ੍ਰਵਾਨ ਹੈਗਾ, ਜਿਹਦੇ ਕੋਲ ਜਿਹੜਾ ਚਰਨ ਕਮਲ ਜਿਹੜਾ ਸੱਚ ਦਾ ਗਿਆਨ ਅਨੂਪ ਗਿਆਨ ਹੈਗਾ। ਧਨ ਸੇਵਾ ਸੇਵਕ ਪ੍ਰਵਾਨ, ਅੰਤਰਜਾਮੀ ਪੁਰਖ ਪ੍ਰਧਾਨ। ਉਹ ਸੇਵਕ ਪ੍ਰਵਾਨ ਹੋ ਜਾਂਦਾ ਹੈ, ਤੇ ਉਹ ਆਪਣੇ ਅੰਦਰ ਦੀ ਵੀ ਜਾਣਦਾ ਹੈਗਾ, ਤੇ ਉਹ ਪੁਰਖ ਪ੍ਰਧਾਨ ਹੈਗਾ। ਪੰਜ ਪ੍ਰਵਾਨ ਪੰਜ ਪ੍ਰਧਾਨ। ਜਦੋਂ ਪਹਿਲਾਂ 4 ਸੁਣੀਆਂ ਦੀਆਂ ਪੌੜੀਆਂ, ਫਿਰ ਮੰਨੇ ਦੀਆਂ ਆਉਂਦੀਆਂ ਨੇ, ਉਸ ਤੋਂ ਬਾਅਦ ਫਿਰ ਪੰਜ ਪ੍ਰਵਾਨ ਪੰਜ ਪ੍ਰਧਾਨ। ਫਿਰ ਉਹ ਜਿਹੜਾ ਪੰਜ ਪ੍ਰਵਾਨ ਹੋ ਜਾਂਦਾ ਹੈ, ਸੱਚਖੰਡ ਵਿੱਚ ਜਿਹੜਾ ਉਹਦਾ ਗਿਆਨ ਪ੍ਰਵਾਨ ਹੋ ਜਾਂਦਾ ਹੈਗਾ। ਜਿਸ ਮਨ ਬਸੈ ਸੋ ਹੋਤ ਨਿਹਾਲ, ਤਾਂ ਕਿ ਨਿਕਟ ਨਾ ਆਬਦਕਾਲ। ਕਹਿੰਦੇ ਜਿਹਦੇ ਮਨ ਵਿੱਚ ਸੱਚ ਦਾ ਗਿਆਨ ਵਸ ਜਾਂਦਾ ਹੈ, ਆਪੇ ਦਾ ਗਿਆਨ ਵਸ ਜਾਂਦਾ ਹੈ, ਤੇ ਉਹ ਨਿਹਾਲ ਹੋ ਜਾਂਦਾ ਹੈਗਾ। ਫਿਰ ਉਹਦੇ ਜਿਹੜਾ ਕਾਲ ਉਹਦੇ ਨਿਕਟ ਨਹੀਂ ਆ ਸਕਦਾ। ਕਾਲ ਦਾ ਮਤਲਬ ਹੁੰਦਾ ਕਾਲ ਕਲਪਨਾ ਕਦੇ ਨਾ ਖਾਏ। ਜਿਹੜੀ ਕਲਪਨਾ ਇਹੋ ਹੀ ਕਾਲ ਹੈਗੀ, ਜਦੋਂ ਆਪਾਂ ਮਾਇਆ ਦੀਆਂ ਇੱਛਾਵਾਂ ਅੰਦਰ ਪੈਦਾ ਹੁੰਦੀਆਂ ਨੇ, ਕਾਲ ਹੈਗਾ। ਫਿਰ ਉਹ ਜਿਹੜੀ ਹੈਗੀ ਆ ਕਲਪਨਾ ਨੂੰ ਜਿੱਤ ਲੈਂਦਾ ਹੈ। ਇਸ ਤਰ੍ਹਾਂ ਉਹਦੇ ਕਾਲ ਨੇੜੇ ਨਹੀਂ ਆ ਸਕਦਾ। ਅਮਰ ਪੈ ਅਮਰਾ ਪਦ ਪਾਇਆ, ਸਾਧ ਸੰਗ ਨਾਨਕ ਹਰਦਿਆ। ਕਹਿੰਦੇ ਨਾਨਕ ਜੀ ਕਹਿੰਦੇ ਹਨ ਕਿ ਜਦੋਂ ਉਹਨੇ ਆਪਣੇ ਮਨ ਨੂੰ ਸਾਧ ਲਿਆ ਹੈਗਾ, ਤੇ ਹੁਣ ਉਹਦਾ ਧਿਆਨ ਜਿਹੜਾ ਹਰ ਵਿੱਚ ਰਹਿੰਦਾ ਹੈਗਾ, ਹੁਕਮ ਵਿੱਚ ਰਹਿੰਦਾ ਹੈ। ਇਸ ਤਰ੍ਹਾਂ ਉਹ ਅਮਰ ਹੋ ਜਾਂਦਾ ਹੈ, ਤੇ ਉਹ ਅਮਰਾ ਪਦ ਨੂੰ ਪ੍ਰਾਪਤ ਕਰ ਲੈਂਦਾ ਹੈ। ਹੁਣ ਇਸ ਅਸ਼ਟਪਦੀ ਵਿੱਚ ਇਹੋ ਹੀ ਆਇਆ ਹੈ ਕਿ ਆਪਾਂ ਨੂੰ ਆਪਣੇ ਮੂਲ ਦਾ ਗਿਆਨ ਲੈਣਾ ਹੈ, ਪ੍ਰਭ ਦਾ ਗਿਆਨ ਲੈਣਾ ਹੈਗਾ, ਉਹਨੂੰ ਸਮਝਣਾ ਹੈਗਾ। ਜਿਵੇਂ ਜਿਵੇਂ ਉਹਦੇ ਵਿੱਚ ਧਿਆਨ ਰੱਖਾਂਗੇ, ਉਹਨੂੰ ਸਮਝਾਂਗੇ। ਧੁਨ ਮੈਂ ਧਿਆਨ ਮੈਂ ਜਾਣਿਆ, ਗੁਰਮੁਖੀ ਇਕੱਤ ਕਹਾਣੀ। ਕਿਉਂਕਿ ਧਿਆਨ ਵਿੱਚੋਂ ਹੀ ਸਮਝ ਆਉਣੀ ਹੈ। ਤੇ ਜਿਹੜੀ ਗੁਰਮੁਖੀ ਇਕੱਤ ਕਹਾਣੀ ਹੈਗੀ ਹੈ, ਇਹ ਗੁਣਾਂ ਵਾਲੀ ਇਕੱਤ ਕਹਾਣੀ ਹੈਗੀ ਹੈ। ਜਿਹੜੇ 8 ਗੁਣ ਪ੍ਰਾਪਤ ਕਰਨੇ ਹਨ, ਤੇ ਜਿਹਦੇ ਪਿੱਛੇ 8 ਗੁਣ ਹੋ ਜਾਊਗੇ, ਤੇ ਉਹ 8 ਗੁਣਾਂ ਦੀ ਵਿਆਖਿਆ ਵੀ ਕਰ ਸਕਦਾ ਹੈ। ਉਹਨੂੰ 8 ਗੁਣਾਂ ਦੀ ਸਮਝ ਹੋਵੇਗੀ, ਤੇ ਉਹ 8 ਗੁਣਾਂ ਨੂੰ ਹਿਰਦੇ ਵਿੱਚ ਧਾਰਨ ਕੀਤਾ ਹੋਵੇਗਾ। ਤੇ ਇਸ ਤਰ੍ਹਾਂ ਆਪਾਂ ਸਾਰਿਆਂ ਨੇ ਜਿੰਨੇ ਵੀ ਇੱਥੇ ਸੰਸਾਰ ਵਿੱਚ ਆਏ ਹੈ, ਤੇ ਇਹੋ ਹੀ ਕੰਮ ਲਈ ਆਏ ਹਾਂ, ਤੇ ਜਿਹੜਾ ਇਹ ਕੰਮ ਕਰ ਲੂਗਾ ਤੇ ਉਹ ਅਮਰ ਹੋ ਜਾਊਗਾ, ਤੇ ਅਮਰਾ ਪਦ ਨੂੰ ਪ੍ਰਾਪਤ ਕਰ ਲਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।